ਕਲਰਕ ਦੀ ਭਰਤੀ ਵਾਸਤੇ ਟੋਟਲ ਵੈਕੈਂਸੀ, ਲਾਸਟ ਡੇਟ, ਐਪਲੀਕੇਸ਼ਨ ਫੀਸ, ਕੁਆਲੀਫਿਕੇਸ਼ਨ ਬਾਰੇ ਅੱਜ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਸਤਿ ਸ਼੍ਰੀ ਅਕਾਲ, ਦਸ਼ਮੇਸ਼ ਕੰਪਿਊਟਰਸ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ PSSB ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਲਰਕ ਦੀ ਭਰਤੀ ਵਾਸਤੇ, ਜਿਸ ਦੇ ਵਿੱਚ ਟੋਟਲ ਵੈਕੈਂਸੀਜ਼ ਹਨ 735 ਤੇ ਵੈਕੈਂਸੀ ਦੀ ਡਿਟੇਲ ਕੁਝ ਇਸ ਤਰ੍ਹਾਂ ਹੈ। ਕਲਰਕ ਵਾਸਤੇ ਹਨ 704 ਤੇ ਇਸ ਦੇ ਵਿੱਚ ਤੁਹਾਡੀ ਕੁਆਲੀਫਿਕੇਸ਼ਨ ਚਾਹੀਦੀ ਹੈ ਤੁਸੀਂ ਬੈਚਲਰ ਡਿਗਰੀ ਪਲੱਸ ਕੰਪਿਊਟਰ ਨੌਲੇਜ। ਨੈਕਸਟ ਹੈ ਕਲਰਕ IT, ਜਿਸ ਦੇ ਵਿੱਚ 10 ਵੈਕੈਂਸੀਜ਼ ਹਨ ਤੇ ਇਸ ਦੇ ਵਿੱਚ ਤੁਹਾਡੀ ਕੁਆਲੀਫਿਕੇਸ਼ਨ ਚਾਹੀਦੀ ਆ ਬੈਚਲਰ ਡਿਗਰੀ ਇਨ ਇੰਜੀਨੀਅਰਿੰਗ ਔਰ ਬੈਚਲਰ ਡਿਗਰੀ ਆਫ ਟੈਕਨੋਲੋਜੀ ਇਨ ਇਨਫੋਰਮੇਸ਼ਨ ਔਰ ਮਾਸਟਰ ਇਨ ਕੰਪਿਊਟਰ ਐਪਲੀਕੇਸ਼ਨ ਪਲੱਸ ਟਾਈਪਿੰਗ ਟੈਸਟ। ਨੈਕਸਟ ਆ ਕਲਰਕ ਅਕਾਊਂਟਸ, ਜਿਸ ਦੇ ਵਿੱਚ ਟੋਟਲ 21 ਵੈਕੈਂਸੀਜ਼ ਹਨ ਅਤੇ ਇਸ ਦੇ ਵਿੱਚ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ ਤੁਹਾਡੀ ਬੈਚਲਰ ਡਿਗਰੀ ਇਨ ਕਮਰਸ ਪਲੱਸ ਕੰਪਿਊਟਰ ਨੌਲੇਜ ਹੋਣੀ ਚਾਹੀਦੀ ਹੈ ਤੁਹਾਨੂੰ। ਐਪਲੀਕੇਸ਼ਨ ਫੀਸ ਬਾਰੇ ਹੁਣ ਆਪਾਂ ਗੱਲ ਕਰਾਂਗੇ। ਜਨਰਲ OBC ਤੇ EWS ਵਾਸਤੇ ਆ 1000 ਰੁਪਿਆ, SC ST ਤੇ PWD ਲਈ 250, ਐਕਸ ਸਰਵਿਸਮੈਨ ਲਈ 200, ਹੈਂਡੀਕੈਪਡ ਕੈਂਡੀਡੇਟਸ ਲਈ 500। ਇਹ ਫਾਰਮ ਤੁਸੀਂ ਆਨਲਾਈਨ ਅਪਲਾਈ ਕਰਨੇ ਆ ਤੇ ਪੇਮੈਂਟ ਵੀ ਆਨਲਾਈਨ ਮੋਡ ਵਿੱਚ ਹੀ ਹੋਵੇਗੀ। ਏਜ ਲਿਮਿਟ ਹੈ ਜਨਰਲ ਦੇ ਵਿੱਚ ਆ 18 ਤੋਂ 37 ਸਾਲ, OBC ST ਤੇ SC ਲਈ 18 ਤੋਂ 42 ਸਾਲ, ਐਕਸ ਸਰਵਿਸਮੈਨ ਲਈ 18 ਤੋਂ 45 ਸਾਲ। ਫਾਰਮ ਅਪਲਾਈ ਕਰਨ ਦੀ ਲਾਸਟ ਡੇਟ ਆ 29 ਜੁਲਾਈ 2022 ਤੇ ਡੇਟ ਆਫ ਐਗਜ਼ਾਮ ਆ 2 ਅਗਸਤ 2022। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ, ਲੇਟੈਸਟ ਜੌਬਸ ਦੇ ਰਿਲੇਟਡ ਇਨਫੋਰਮੇਸ਼ਨ ਲਈ, ਇੰਪੋਰਟੈਂਟ GK ਦੇ ਕੁਐਸਚਨਸ ਲਈ ਤੁਸੀਂ ਸਾਡਾ YouTube ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।